ਭਾਰੀ ਬਾਰਿਸ਼ ਦੇ ਕਾਰਨ ਨੈਸ਼ਨਲ ਹਾਈਵੇ ਦੇ ਵਿੱਚ ਦਰਾਰਾਂ ਪੈ ਗਈਆਂ ਨੇ, ਜਿਸ ਦੇ ਕਾਰਨ ਆਵਾਜਾਈ ਦੇ ਵਿੱਚ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਤਾਂ ਤਸਵੀਰਾਂ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਇਹ ਨੈਸ਼ਨਲ ਹਾਈਵੇ ਹੈ ਅਤੇ ਇਸ ਦੇ ਵਿੱਚ ਵੱਡੀਆਂ ਹੁਣ ਦਰਾਰਾਂ ਪੈ ਗਈਆਂ ਨੇ। ਕਿਹਾ ਜਾ ਰਿਹਾ ਕਿ ਲਗਾਤਾਰ ਭਾਰੀ ਬਰਸਾਤ ਦੇ ਕਾਰਨ ਇਸ ਹਾਈਵੇ ਦੇ ਵਿੱਚ ਦਰਾਰਾਂ ਪਈਆਂ ਨੇ। ਹਾਲਾਂਕਿ ਜੇਕਰ ਇਸ ਤੋਂ ਪਹਿਲਾਂ ਦੀ ਗੱਲ ਕੀਤੀ ਜਾਵੇ ਤਾਂ 9 ਮਹੀਨੇ ਤੱਕ ਇਹ ਹਾਈਵੇ ਪਹਿਲਾਂ ਬੰਦ ਰਿਹਾ ਅਤੇ 40 ਕਰੋੜ ਰੁਪਏ ਦੀ ਲਾਗਤ ਦੇ ਨਾਲ ਇਸ ਨੂੰ ਦੁਬਾਰਾ ਤੋਂ ਬਣਵਾਇਆ ਗਿਆ, ਪਰ ਹਾਲੇ ਕੁਝ ਹੀ ਮਹੀਨੇ ਹੋਏ ਨੇ ਪਰ ਇੱਕ ਵਾਰ ਫਿਰ ਤੋਂ ਇਹ ਟੁੱਟ ਚੁੱਕਾ ਹੈ। ਤਾਂ ਦੱਸ ਦਈਏ ਕਿ ਪੰਡੋਰ ਡੈਮ ਦੇ ਨੇੜੇ ਇਹ ਹਾਈਵੇ ਟੁੱਟਿਆ। ਹਾਲਾਂਕਿ ਇਸ ਹਾਈਵੇ ਦੇ ਬਿਲਕੁਲ ਸਾਈਡ ਦੇ ਵਿੱਚ ਪਹਾੜ ਨੇ ਜਿੱਥੋਂ ਕਿ ਭਾਰੀ ਲੈਂਡਸਲਾਈਡ ਵੀ ਹੋਈ ਹੈ ਅਤੇ ਇਸ ਲੈਂਡਸਲਾਈਡ ਦੇ ਵਿੱਚ ਇੱਕ ਟਰੱਕ ਜੋ ਹੈ ਉਹ ਫਸ ਗਿਆ। ਗਨੀਮਤ ਰਹੀ ਹੈ ਕਿ ਹੋਰ ਗੱਡੀਆਂ ਇਸ ਦੇ ਕੋਲੋਂ ਨਹੀਂ ਨਿਕਲੀਆਂ, ਨਹੀਂ ਤਾਂ ਕੋਈ ਨਾ ਕੋਈ ਵੱਡਾ ਹਾਦਸਾ ਜ਼ਰੂਰ ਵਾਪਰ ਸਕਦਾ ਸੀ। ਤਾਂ ਦੱਸ ਦਈਏ ਕਿ ਮੰਡੀ ਤੋਂ ਇਹ ਖਬਰ ਸਾਹਮਣੇ ਆਈ ਹੈ, ਹਿਮਾਚਲ ਦੇ ਮੰਡੀ ਦੇ ਵਿੱਚ ਇੱਕ ਹਾਈਵੇ ਟੁੱਟਿਆ। ਹਾਈਵੇ ਟੁੱਟਣ ਦੇ ਕਾਰਨ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਆਵਾਜਾਈ ਜੋ ਹੈ ਉਹ ਬਹੁਤ ਹੀ ਛੋਟੇ ਰਸਤੇ ਦੇ ਉੱਤੋਂ ਚੱਲ ਰਹੀ ਹੈ, ਜਿਸ ਦੇ ਕਾਰਨ ਰਸਤਾ ਛੋਟਾ ਕੀਤਾ ਗਿਆ ਅਤੇ ਗੱਡੀਆਂ ਦੇ ਟ੍ਰੈਫਿਕ ਦਾ ਜਾਮ ਜੋ ਹੈ ਉਹ ਸਾਫ਼ ਦੇਖਿਆ ਜਾ ਸਕਦਾ ਹੈ। ਤਾਂ ਪੰਡੋਰ ਡੈਮ ਦੇ ਨੇੜੇ ਇਹ ਹਾਈਵੇ ਟੁੱਟਿਆ, ਪਹਿਲਾਂ 9 ਮਹੀਨੇ ਇਹ ਹਾਈਵੇ ਬੰਦ ਰਿਹਾ, ਕਿਉਂਕਿ ਪਿਛਲੇ ਸਾਲ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਹਿਮਾਚਲ ਦੇ ਵਿੱਚ ਭਾਰੀ ਬਰਸਾਤ ਹੋਈ ਸੀ, ਬਰਸਾਤ ਦੇ ਕਾਰਨ ਕਈ ਸੜਕਾਂ ਟੁੱਟੀਆਂ ਸੀ ਅਤੇ ਇਹ ਹਾਈਵੇ ਹੀ ਕਿਹਾ ਜਾ ਰਿਹਾ ਕਿ ਡੈਮ ਦੇ ਕਿਨਾਰੇ 'ਤੇ ਹੋਣ ਕਾਰਨ ਵਿਚਕਾਰ ਹੀ ਧੱਸ ਗਿਆ ਸੀ, ਜਿਸ ਦੇ ਕਾਰਨ 9 ਮਹੀਨੇ ਇਹ ਬੰਦ ਰਿਹਾ ਅਤੇ ਮੁੜ ਤੋਂ 40 ਕਰੋੜ ਰੁਪਏ ਦੀ ਲਾਗਤ ਦੇ ਨਾਲ ਇਸ ਨੂੰ ਬਣਾਇਆ ਗਿਆ ਅਤੇ ਇੱਕ ਵਾਰ ਫਿਰ ਤੋਂ ਇਹ ਹੁਣ ਟੁੱਟਣ ਦੀ ਕਗਾਰ 'ਤੇ। ਫਿਲਹਾਲ ਆਵਾਜਾਈ ਬਿਲਕੁਲ ਹੀ ਸੁਚਾਰੂ ਤਰੀਕੇ ਦੇ ਨਾਲ ਜਾਰੀ ਹੈ, ਪਰ ਕਿਹਾ ਜਾ ਰਿਹਾ ਕਿ ਜੇਕਰ ਬਰਸਾਤ ਬੰਦ ਨਾ ਹੋਈ ਤਾਂ ਇਹ ਹਾਈਵੇ ਇੱਕ ਵਾਰ ਫਿਰ ਤੋਂ ਧੱਸੇਗਾ, ਜਿਸ ਦੇ ਕਾਰਨ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਤਾਂ ਹਿਮਾਚਲ ਦੇ ਮੰਡੀ ਤੋਂ ਇੱਕ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਪੰਡੋਰ ਡੈਮ ਦੇ ਕਿਨਾਰੇ 'ਤੇ ਹਾਈਵੇ ਧੱਸਣ ਦੀ ਕਗਾਰ ਦੇ ਉੱਤੇ ਹੈ। ਭਾਰੀ ਬਾਰਿਸ਼ ਦੇ ਕਾਰਨ ਨੈਸ਼ਨਲ ਹਾਈਵੇ ਦੇ ਵਿੱਚ ਦਰਾਰਾਂ ਪੈ ਗਈਆਂ ਨੇ, ਜਿਸ ਦੇ ਕਾਰਨ ਆਵਾਜਾਈ ਦੇ ਵਿੱਚ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਤਾਂ ਤਸਵੀਰਾਂ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਇਹ ਨੈਸ਼ਨਲ ਹਾਈਵੇ ਹੈ ਅਤੇ ਇਸ ਦੇ ਵਿੱਚ ਵੱਡੀਆਂ ਹੁਣ ਦਰਾਰਾਂ ਪੈ ਗਈਆਂ ਨੇ। ਕਿਹਾ ਜਾ ਰਿਹਾ ਕਿ ਲਗਾਤਾਰ ਭਾਰੀ ਬਰਸਾਤ ਦੇ ਕਾਰਨ ਇਸ ਹਾਈਵੇ ਦੇ ਵਿੱਚ ਦਰਾਰਾਂ ਪਈਆਂ ਨੇ। ਹਾਲਾਂਕਿ ਜੇਕਰ ਇਸ ਤੋਂ ਪਹਿਲਾਂ ਦੀ ਗੱਲ ਕੀਤੀ ਜਾਵੇ ਤਾਂ 9 ਮਹੀਨੇ ਤੱਕ ਇਹ ਹਾਈਵੇ ਪਹਿਲਾਂ ਬੰਦ ਰਿਹਾ ਅਤੇ 40 ਕਰੋੜ ਰੁਪਏ ਦੀ ਲਾਗਤ ਦੇ ਨਾਲ ਇਸ ਨੂੰ ਦੁਬਾਰਾ ਤੋਂ ਬਣਵਾਇਆ ਗਿਆ, ਪਰ ਹਾਲੇ ਕੁਝ ਹੀ ਮਹੀਨੇ ਹੋਏ ਨੇ ਪਰ ਇੱਕ ਵਾਰ ਫਿਰ ਤੋਂ ਇਹ ਟੁੱਟ ਚੁੱਕਾ ਹੈ। ਤਾਂ ਦੱਸ ਦਈਏ ਕਿ ਪੰਡੋਰ ਡੈਮ ਦੇ ਨੇੜੇ ਇਹ ਹਾਈਵੇ ਟੁੱਟਿਆ। ਹਾਲਾਂਕਿ ਇਸ ਹਾਈਵੇ ਦੇ ਬਿਲਕੁਲ ਸਾਈਡ ਦੇ ਵਿੱਚ ਪਹਾੜ ਨੇ ਜਿੱਥੋਂ ਕਿ ਭਾਰੀ ਲੈਂਡਸਲਾਈਡ ਵੀ ਹੋਈ ਹੈ ਅਤੇ ਇਸ ਲੈਂਡਸਲਾਈਡ ਦੇ ਵਿੱਚ ਇੱਕ ਟਰੱਕ ਜੋ ਹੈ ਉਹ ਫਸ ਗਿਆ। ਗਨੀਮਤ ਰਹੀ ਹੈ ਕਿ ਹੋਰ ਗੱਡੀਆਂ ਇਸ ਦੇ ਕੋਲੋਂ ਨਹੀਂ ਨਿਕਲੀਆਂ, ਨਹੀਂ ਤਾਂ ਕੋਈ ਨਾ ਕੋਈ ਵੱਡਾ ਹਾਦਸਾ ਜ਼ਰੂਰ ਵਾਪਰ ਸਕਦਾ ਸੀ। ਤਾਂ ਦੱਸ ਦਈਏ ਕਿ ਮੰਡੀ ਤੋਂ ਇਹ ਖਬਰ ਸਾਹਮਣੇ ਆਈ ਹੈ, ਹਿਮਾਚਲ ਦੇ ਮੰਡੀ ਦੇ ਵਿੱਚ ਇੱਕ ਹਾਈਵੇ ਟੁੱਟਿਆ। ਹਾਈਵੇ ਟੁੱਟਣ ਦੇ ਕਾਰਨ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਆਵਾਜਾਈ ਜੋ ਹੈ ਉਹ ਬਹੁਤ ਹੀ ਛੋਟੇ ਰਸਤੇ ਦੇ ਉੱਤੋਂ ਚੱਲ ਰਹੀ ਹੈ, ਜਿਸ ਦੇ ਕਾਰਨ ਰਸਤਾ ਛੋਟਾ ਕੀਤਾ ਗਿਆ ਅਤੇ ਗੱਡੀਆਂ ਦੇ ਟ੍ਰੈਫਿਕ ਦਾ ਜਾਮ ਜੋ ਹੈ ਉਹ ਸਾਫ਼ ਦੇਖਿਆ ਜਾ ਸਕਦਾ ਹੈ। ਤਾਂ ਪੰਡੋਰ ਡੈਮ ਦੇ ਨੇੜੇ ਇਹ ਹਾਈਵੇ ਟੁੱਟਿਆ, ਪਹਿਲਾਂ 9 ਮਹੀਨੇ ਇਹ ਹਾਈਵੇ ਬੰਦ ਰਿਹਾ, ਕਿਉਂਕਿ ਪਿਛਲੇ ਸਾਲ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਹਿਮਾਚਲ ਦੇ ਵਿੱਚ ਭਾਰੀ ਬਰਸਾਤ ਹੋਈ ਸੀ, ਬਰਸਾਤ ਦੇ ਕਾਰਨ ਕਈ ਸੜਕਾਂ ਟੁੱਟੀਆਂ ਸੀ ਅਤੇ ਇਹ ਹਾਈਵੇ ਹੀ ਕਿਹਾ ਜਾ ਰਿਹਾ ਕਿ ਡੈਮ ਦੇ ਕਿਨਾਰੇ 'ਤੇ ਹੋਣ ਕਾਰਨ ਵਿਚਕਾਰ ਹੀ ਧੱਸ ਗਿਆ ਸੀ, ਜਿਸ ਦੇ ਕਾਰਨ 9 ਮਹੀਨੇ ਇਹ ਬੰਦ ਰਿਹਾ ਅਤੇ ਮੁੜ ਤੋਂ 40 ਕਰੋੜ ਰੁਪਏ ਦੀ ਲਾਗਤ ਦੇ ਨਾਲ ਇਸ ਨੂੰ ਬਣਾਇਆ ਗਿਆ ਅਤੇ ਇੱਕ ਵਾਰ ਫਿਰ ਤੋਂ ਇਹ ਹੁਣ ਟੁੱਟਣ ਦੀ ਕਗਾਰ 'ਤੇ। ਫਿਲਹਾਲ ਆਵਾਜਾਈ
ਬਿਲਕੁਲ ਹੀ ਸੁਚਾਰੂ ਤਰੀਕੇ ਦੇ ਨਾਲ ਜਾਰੀ ਹੈ। ਪਰ ਕਿਹਾ ਜਾ ਰਿਹਾ ਕਿ ਜੇਕਰ ਬਰਸਾਤ ਬੰਦ ਨਾ ਹੋਈ ਤਾਂ ਇਹ ਹਾਈਵੇ ਇੱਕ ਵਾਰ ਫਿਰ ਤੋਂ ਧੱਸੇਗਾ, ਜਿਸ ਦੇ ਕਾਰਨ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਤਾਂ ਹਿਮਾਚਲ ਦੇ ਮੰਡੀ ਤੋਂ ਇੱਕ ਖਬਰ ਸਾਹਮਣੇ ਆਈ ਹੈ ਜਿੱਥੇ ਕਿ ਪੰਡੋਰ ਡੈਮ ਦੇ ਕਿਨਾਰੇ 'ਤੇ ਹਾਈਵੇ ਧੱਸਣ ਦੀ ਕਗਾਰ ਦੇ ਉੱਤੇ ਹੈ।